2009 ਦੇ ਵਿੱਚ ਜੀ ਅਸੀਂ ਗੁਰੂ ਨਾਨਕ ਫਾਊਂਡੇਸ਼ਨ ਫॉर ਹਿਊਮੈਨਿਟੀ ਅਲਬਰਟਾ ਦੇ ਵਿੱਚ ਰਜਿਸਟਰ ਕੀਤੀ। ਇਹਦਾ ਪਰਪਸ ਇਹੀ ਸੀਗਾ ਵੀ ਅਸੀਂ ਵੀ ਗਰੀਬਾਂ ਦੀ ਕਿਸ ਤਰ੍ਹਾਂ ਮਦਦ ਕਰ ਸਕੀਏ, ਜਿਹੜੀ ਅਸੀਂ ਇੰਡੀਆ ਦੇ ਵਿੱਚ ਵੀ ਕਰਦੇ ਹਾਂ ਤੇ ਇੱਥੇ ਵੀ ਅਸੀਂ ਕਈ ਸਾਲਾਂ ਤੋਂ ਇਹ ਕੰਮ ਕਰਦੇ ਹਾਂ, ਜਿਹੜਾ ਅਸੀਂ ਕਦੇ ਕਮਿਊਨਿਟੀ ਦੇ ਵਿੱਚ ਬਹੁਤੀ ਗੱਲਬਾਤ ਨਹੀਂ ਕੀਤੀ ਹੈਗੀ। ਪਰ ਹੁਣ ਅਸੀਂ ਕੋਈ ਹੋਰ ਪ੍ਰੋਗਰਾਮ ਸ਼ੁਰੂ ਕਰ ਰਹੇ ਹਾਂ, ਉਸ ਲਈ ਆਪਾਂ ਡਿਸਕਸ ਕਰ ਰਹੇ ਹਾਂ ਅੱਜ। ਹੁਣ ਜੀ ਅਸੀਂ ਇੱਕ ਤਾਂ ਅਕਤੂਬਰ ਦੇ ਵਿੱਚ ਨਾ ਆਪਣੇ ਸਿੱਖੀਜ਼ਮ ਬਾਰੇ ਬਰੀਫ ਇੰਟਰੋਡਕਸ਼ਨ ਕੱਢੀ ਹੈਗੀ ਹੈ, 20 ਪੇਜ ਦੀ ਬੁੱਕਲੈਟ। ਬੜੀ ਸੋਹਣੀ ਚੀਜ਼ ਬਣੀ ਆ ਉਹ, ਜਿਹਦੇ ਵਿੱਚ ਅਸੀਂ ਆਪਣੇ ਗੁਰੂ ਨਾਨਕ ਸਾਹਿਬ ਜੀ ਦੀ ਟੀਚਿੰਗ 4 ਪੇਜ ਲਿਖਿਆ ਤੇ ਉਦੋਂ ਬਾਅਦ ਅਸੀਂ ਲੰਗਰ ਦੀ ਗੱਲਬਾਤ ਕੀਤੀ ਹੈ ਜੀ, ਤੇ ਉਦੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਬਾਰੇ ਲਿਖਿਆ ਥੋੜ੍ਹਾ ਜਿਹਾ। ਫਿਰ ਅਸੀਂ ਆਪਣੇ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਰੇ ਵੀ ਥੋੜ੍ਹਾ ਚਾਨਣਾ ਪਾਇਆ ਤੇ ਉਦੋਂ ਬਾਅਦ ਫਿਰ 5 ਕਕਾਰਾਂ ਦੀ ਉਹਦੇ ਵਿੱਚ ਗੱਲਬਾਤ ਕੀਤੀ ਹੈ। ਫਿਰ ਭਾਈ ਕਨ੍ਹਈਆ ਜੀ ਬਾਰੇ ਅਸੀਂ ਗੱਲਬਾਤ ਕੀਤੀ ਹੈ, ਜੋ ਉਹਦੇ ਵੀ ਅੱਜ ਤੱਕ ਕਿਸੇ ਨੇ ਮੈਂਸ਼ਨ ਨਹੀਂ ਕੀਤਾ ਜ਼ਿਆਦਾ ਭਾਈ ਕਨ੍ਹਈਆ ਜੀ ਬਾਰੇ। ਵੈਸਟਰਨ ਵਰਲਡ ਦੇ ਵਿੱਚ ਚੰਗਾ ਰੋਲ ਕੀਤਾ ਹੈਗਾ, ਜਿਸ ਤਰ੍ਹਾਂ ਵਰਲਡ ਵਾਰ 1-2 ਦੇ ਵਿੱਚ ਸਿੱਖਾਂ ਨੇ ਕਾਫੀ ਆਪਣੇ ਸ਼ਹੀਦੀਆਂ ਪਾਈਆਂ, ਜਿਹਦੇ ਵਿੱਚ ਤਕਰੀਬਨ 90,000 ਦੇ ਕਰੀਬ ਸਿੱਖ ਉੱਥੇ ਆਪਣੇ ਸ਼ਹੀਦ ਹੋਏ ਸੀ ਤੇ 1,25,000 ਦੇ ਕਰੀਬ ਜਿਹੜੇ ਹੈਗੇ ਆ ਉਹ ਜ਼ਖਮੀ ਹੋਏ ਸੀਗੇ। ਤੇ ਉਦੋਂ ਬਾਅਦ ਜਿਹੜਾ ਪਹਿਲਾ ਸਾਡਾ RCMP ਦੇ ਵਿੱਚ ਸਰਦਾਰ ਹੋਇਆ, ਅਸੀਂ ਉਹਦੀ ਗੱਲਬਾਤ ਕੀਤੀ ਆ। ਤੋ ਇੱਦਾਂ ਦੀਆਂ ਚੀਜ਼ਾਂ ਅਸੀਂ ਲਿਆਉਣ ਦੀ ਕੋਸ਼ਿਸ਼ ਕੀਤੀ ਹੈ ਵੀ ਇਹਦੇ ਨਾਲ ਕਮਿਊਨਿਟੀ ਦੀ ਪੋਜ਼ੀਟਿਵ ਚੀਜ਼ਾਂ ਜਿਹੜੀਆਂ ਅੱਗੇ ਲਿਆਈਆਂ ਜਾਣ, ਵੀ ਲੋਕਾਂ ਨੂੰ ਪਤਾ ਲੱਗੇ ਵੀ ਸਾਡੀ ਕੌਮ ਬੜੀ ਚੰਗੀ ਹੈਗੀ ਆ। ਅਸੀਂ ਨਾ ਡਾਊਨਟਾਊਨ ਦੇ ਵਿੱਚ ਮਈ 10 ਤੋਂ ਅਸੀਂ ਗੁਰੂ ਨਾਨਕ ਫ੍ਰੀ ਕਿਚਨ ਸ਼ੁਰੂ ਕਰ ਰਹੇ ਹਾਂ, ਜਿਹੜੀ ਐਵਰੀ ਸੰਡੇ ਉੱਥੇ ਹੋਇਆ ਕਰੂਗੀ, ਤਕਰੀਬਨ ਲੰਚ ਟਾਈਮ ਤੋਂ ਬਾਅਦ, ਗੁਰਦੁਆਰਾ ਸਾਹਿਬ ਤੋਂ ਬਾਅਦ ਇਹ ਪ੍ਰੋਗਰਾਮ ਹੋਇਆ ਕਰੂਗਾ ਉੱਥੇ। ਤੇ ਉਸ ਤੋਂ ਇਲਾਵਾ ਅਸੀਂ ਡਾਊਨਟਾਊਨ ਉਸੇ ਜਗ੍ਹਾ ਵੀ ਇੱਕ ਬਾਏ ਕੀਤੀ ਹੈ ਡਾਊਨਟਾਊਨ ਦੇ ਵਿੱਚ 97 ਸਟਰੀਟ ਦੇ 109 ਐਵਨਿਊ ਦੇ ਉੱਤੇ, ਜਿੱਥੇ ਅਸੀਂ ਪਰਮਾਨੈਂਟ ਗੁਰੂ ਨਾਨਕ ਫ੍ਰੀ ਕਿਚਨ ਬਣਾਉਣ ਦਾ ਪਲਾਨ ਹੈਗਾ ਜੀ। ਵਾਹਿਗੁਰੂ ਦੀ ਕਿਰਪਾ ਰਹੀ ਤਾਂ ਇਸ ਸਾਲ ਦੇ ਐਂਡ ਤੱਕ ਉਹ ਕੰਪਲੀਟ ਹੋ ਜਾਣਾ ਚਾਹੀਦਾ। Save a Food Truck is a meal and mentorship program. Our mission is to simply export the concept of langar outside of the Gurdwara to those who actually need it. Currently we're serving a low-income school in the inner city of Edmonton called Spruce Avenue School. We go there on a bi-weekly basis with food for 270 children. We set up 30 tables in the gym and we actively engage with the children. We try to break the server-servee barrier by sitting down with the children, sharing meals, engaging in conversation, and maybe even playing some sports. The goal is to build a friendship with these children in an effort to uplift them and to hopefully break that cycle of poverty that they're caught in.